वाहेगुरु जी का खालसा, वाहेगुरु जी की फतेह। एक बेनती संगतां नूं है, एकाग्रता शांति बना के रखिए। जिहड़ियां विचारां आपां करनियां पंथ दी मौजूदा स्थिति दे उत्ते, जो कुछ विचारां दी सांझ आपां पाउणी है, उहदे लई इह जरूरी है कि आपां एकाग्र चित हो के सुणीए। देखो, खालसा वहीर तों बाद च असीं कुझ क समागम कीते है। आनंदपुर साहब दे विच जदों असीं पहुंचे सी, उत्थे सानूं हुकम होया सी इस समागम च हाजरी भरन दा, 17 फरवरी नूं। इस करके अज इत्थे महापुरखां दी याद च जिहड़ा समागम रख्या, उहदे च असीं शिरकत कीती है। पहलां ते सारियां संगतां दा पटियाले अपना इह दूजा समागम है। सारियां संगतां दा तहि दिलों धन्नवाद है जिन्हां इन्ना प्रेम बख्शिया, इन्ना इंतजार कीता है। अज जिहड़ी उड़दी उड़दी खबर तुसीं सुनी होनी है वी किसे ने कोई साडे ते FIR कराई है जी, वी इन्हां ने कोई बंदा अगवाह कर लिया जी, इदां हो गया उदां हो गया। तो संगतां नूं मैं इक गल सिंपल कहनी चाहुंदा वी देखो, इहो जिहियां अफवाहां दे उत्ते आपां बहुते संजीदा हो के कोई रौला रप्पा नहीं पाउणा किसे किसम दा। इह इहो जिहे कम हुंदे रहिंदे आ जिहड़ा साडे ते FIR आ, इह कोई नवां कम नहीं, इह हुंदियां आईयां ते हुंदियां रहिणियां। तो इस करके सानू इस गल की कोई बहुती चिंता करने की लोड़ नहीं। जेड़े भी सज्जन फिक्रमंद होकर फोन कर रहे, चढ़दी कला च सारा कुछ, किसी गल की कोई चिंता करने की लोड़ नहीं। अज इतों बाद असी बंदी सिंघां दे मोर्चे च हाजरी भरन जाना इस जगह तो बाद। मेरी नौजवानों नूं वध तों वध अपील है कि तुसीं भी वध तों वध उस मोर्चे च पहुंचना। पर सवाल यह है कि बंदी सिंह जिहड़े ने साडे ओह रिहा होणगे किवें? मोर्चा असी ला लिया, मोर्चा ला के असी बैठ गए हाँ। मोर्चे असी पहला भी बड़े लाए, चाहे भाई गुरबख्श सिंह होना मोर्चा लाया सी, जां बापू सूर सिंह होना ने लम्मी भुख हड़ताल जिहड़ी उह रखी है। पर मोर्चिआं दे विच सफलता खालसा जी उदों आउंदी है जदों नौजवानी जिहड़ी है उह एकाग्र चित हो के, नौजवानी सतगुर सच्चे पातशाह दे जिहड़े वचन ने, पहला मरण कबूल जीवन की छडास हो सबना की रेणुका तो आओ हमारे पास, जदों नौजवानी मौत दा भय कढ के इन्हां मोर्चिआं च शमूलियत करदी है उदों मोर्चे फतेह हुंदे ने। इह कदी ना सोचिए वी केवल गल्लबात दे नाल मसले हल हो जाणगे। कई बंदे प्रचार करी जांदे आ वी गल्लबात नाल मसले हल हो जांदे। देखो, सरकार नूं पता है, इस भुलेखे च ना रहिए वी सरकार नूं पता नहीं वी सिखां नाल धक्का हो रिहा। जे किसे जालम नूं पता ना होवे वी उह जुल्म कर रिहा, फिर ते को मनिया जा सकता भी उहनूं समझाइए ते समझे उह समझ आवे वी भई मैं जुल्म कर रिहा, मैनूं जुल्म नहीं करना चाहीदा। पर हुकूमत नूं भली भांत पता है कि असीं जुल्म कर रहे हैं सिखां दे उत्ते, ते उन्ना चिर साडे ते जुल्म हुंदा रहना जिन्ना चिर साडे पंथ दे विच एकता इतफाक नहीं हुंदा, जिन्ना चिर साडे पंथ दे विच असीं इह धार नहीं लैंदे कि असीं इस गुलामी दे जीवन नालों आजादी दी मौत जिहड़ी आ उहनूं वध पसंद करदे हां। ਜਿਹੜੇ ਬੰਦੀ ਸਿੰਘਾਂ ਨੂੰ ਉਹਨਾਂ ਨੇ ਅੰਦਰ ਕੀਤਾ, ਕਿਉਂ ਕੀਤਾ? ਸਵਾਲ ਇੱਥੇ ਆਣ ਕੇ ਖੜਾ ਹੋ ਜਾਂਦਾ। ਆਪਾਂ ਕਹਿ ਦਿੰਦੇ ਹਾਂ ਬੰਦੀ ਸਿੰਘਾਂ ਨੂੰ ਆਜ਼ਾਦ ਕਰ ਦਿਓ, ਪਰ ਬੰਦੀ ਸਿੰਘਾਂ ਨੂੰ ਬੰਦੀ ਬਣਨਾ ਕਿਉਂ ਪਿਆ? ਜੇ ਇਹ ਸਵਾਲ ਨਹੀਂ ਅਸੀਂ ਕਰਦੇ ਫਿਰ ਸਾਡਾ ਉਹਨਾਂ ਨੂੰ ਬਾਹਰ ਕਢਾਉਣਾ ਵੀ ਵਿਅਰਥ। ਹਾਲਾਤ ਕੀ ਸੀ? ਸਾਡੇ ਨਾਲ ਜੋ ਵਾਅਦੇ ਕੀਤੇ 47 ਤੋਂ ਪਹਿਲਾਂ, ਸਾਡੇ ਨਾਲ ਜੋ ਵਾਅਦੇ ਕੀਤੇ, ਹਿੰਦੁਸਤਾਨ ਦੀ ਹਕੂਮਤ ਹਰ ਵਾਅਦੇ ਤੋਂ ਮੁਕਰ ਗਈ। ਜਦੋਂ ਅਸੀਂ ਸੂਬਾ ਮੰਗਿਆ, ਇਹਨਾਂ ਨੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਕੋਹ ਕੋਹ ਕੇ ਕਤਲ ਕਰਕੇ ਖੂਹ 'ਚ ਸੁੱਟ ਦਿੱਤਾ ਕਾਕਾ ਇੰਦਰਜੀਤ ਸਿੰਘ ਵਰਗਿਆਂ ਨੂੰ। ਸਿਰਫ ਇੰਨੀ ਗੱਲ ਕਹਿਣ ਦੇ ਉੱਤੇ ਵੀ ਪੰਜਾਬੀ ਸੂਬਾ ਜ਼ਿੰਦਾਬਾਦ ਕਿਹਾ ਸੀ ਉਹਨੇ, ਇਸ ਗੱਲ ਦੇ ਉੱਤੇ ਭੀੜ ਨੇ ਉਹਨੂੰ ਕਤਲ ਕਰਕੇ ਖੂਹ 'ਚ ਸੁੱਟ ਦਿੱਤਾ। ਉਸ ਤੋਂ ਬਾਅਦ 'ਚ ਲੰਮਾ ਸੰਘਰਸ਼ ਕਰਕੇ ਕੇਵਲ ਸਿੱਖਾਂ ਨੂੰ ਇਹ ਜਿਹੜਾ ਪੰਜਾਬ ਦਾ ਸੂਬਾ ਛੋਟਾ ਜਿਹਾ ਮਿਲਿਆ, ਉਸ ਸੂਬੇ ਦੇ ਵਿੱਚ ਵੀ ਇਹਨਾਂ ਜਿਹੜੀ ਸਾਡੀ ਰਾਜਧਾਨੀ ਸੀ ਲਾਹੌਰ ਸਾਡੇ ਕੋਲ ਖੋਇਆ। ਜਿਸ ਦਿਨ ਲਾਹੌਰ ਖੋਇਆ ਉਸ ਦਿਨ ਕਹਿੰਦੇ ਸੀ ਤੁਹਾਨੂੰ ਚੰਡੀਗੜ੍ਹ ਦੇਵਾਂਗੇ, ਲਾਹੌਰ ਤੋਂ ਖੂਬਸੂਰਤ ਹੈ।
ਲਾਹੌਰ ਸਾਡੀ ਰਾਜਧਾਨੀ ਸੀ ਖਾਲਸੇ ਦੇ ਰਾਜ ਦੀ ਇਹ ਚੰਡੀਗੜ੍ਹ ਦਾ ਵਾਅਦਾ ਕਰਦੇ ਸੀ ਸਾਡੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਪੁਆਧ ਦੇ ਪਿੰਡ ਉਜੜੇ ਚੰਡੀਗੜ੍ਹ ਵਸਿਆ ਉਹ ਚੰਡੀਗੜ੍ਹ ਦੇ ਉੱਤੇ ਇਹਨਾਂ ਨੇ ਤਿੰਨ ਸਟੇਟਾਂ ਪੰਜਾਬ ਚੋਂ ਕੱਢੀਆਂ ਤੇ ਹਰਿਆਣੇ ਦੇ ਨਾਲ ਸਾਡਾ ਪੱਕਾ ਵਿਵਾਦ ਪੈਦਾ ਕਰ ਦਿੱਤਾ ਰਾਜਧਾਨੀ ਸਾਂਝੀ ਕਰ ਇਸ ਤੋਂ ਬਾਅਦ ਚ ਪਾਣੀਆਂ ਦੀ ਮੰਗ ਉੱਠੀ ਇਸ ਤੋਂ ਬਾਅਦ ਚ ਮੋਰਚੇ ਲੱਗੇ ਕਪੂਰੀ ਦਾ ਮੋਰਚਾ ਲੱਗਾ ਉਹ ਜਿਹੜਾ ਮੋਰਚਾ ਸੀ ਬਾਅਦ ਚ ਧਰਮਯੁੱਧ ਮੋਰਚੇ ਦੇ ਵਿੱਚ ਤਬਦੀਲ ਹੋ ਗਿਆ ਧਰਮਯੁੱਧ ਮੋਰਚੇ ਦੇ ਵਿੱਚ ਹਜ਼ਾਰਾਂ ਸਿੱਖਾਂ ਨੇ ਜੇਲ੍ਹਾਂ ਭਰੀਆਂ ਸ਼ਹੀਦੀਆਂ ਹੋਈਆਂ ਅਨੰਦਪੁਰ ਸਾਹਿਬ ਦਾ ਮਤਾ ਆਇਆ ਅਨੰਦਪੁਰ ਸਾਹਿਬ ਦੇ ਮਤੇ ਤੇ ਮੌਕੇ ਦੇ ਸਾਰੇ ਰਾਜਨੀਤਿਕਾਂ ਨੇ ਪੰਜਾਬ ਦੀਆਂ ਨੇ ਅਕਾਲੀਆਂ ਨੇ ਰਲ ਕੇ ਸੰਤ ਭਿੰਡਰਾਂਵਾਲਿਆਂ ਅੱਗੇ ਜਾ ਕੇ ਬੇਨਤੀ ਕੀਤੀ ਵੀ ਸੰਤ ਜੀ ਆਹ ਮਤਾ ਜੇ ਇਸ ਤੇ ਆਪਾਂ ਸੰਘਰਸ਼ ਕਰਨਾ ਸੰਤਾਂ ਨੇ ਉਦੋਂ ਵੀ ਆਖਿਆ ਸੀ ਵੀ ਭਾਈ ਹੁਣੇ ਚੰਗੀ ਤਰ੍ਹਾਂ ਪੜ੍ਹ ਲਓ ਇਹ ਮੋਰਚੇ ਤੇ ਜਦੋਂ ਸੰਘਰਸ਼ ਸ਼ੁਰੂ ਹੋ ਗਿਆ ਫਿਰ ਅਸੀਂ ਤੇ ਇੱਕ ਅੱਖਰ ਤੇ ਵੀ ਸਮਝੌਤਾ ਨਹੀਂ ਕਰਦੇ ਕਿਉਂਕਿ ਧਰਮੀ ਬੰਦੇ ਦਾ ਕੰਮ ਨਹੀਂ ਵੀ ਮੁਸ਼ਕਲ ਪੈਣ ਦੇ ਉੱਤੇ ਉਹ ਸਮਝੌਤੇ ਵਾਲੇ ਪਾਸੇ ਤੁਰ ਪਵੇ ਅਕਾਲੀਆਂ ਉਦੋਂ ਦੇ ਕਹਿ ਦਿੱਤਾ ਵੀ ਠੀਕ ਹੈ ਜੀ ਮੋਰਚਾ ਲੱਗੂਗਾ ਬਾਅਦ ਚ ਸੰਤਾਂ ਨੇ ਕੇਵਲ ਸਮਝੌਤਾ ਕਰਨ ਤੋਂ ਮਨਾ ਕੀਤਾ ਹੌਲੀ ਹੌਲੀ ਸਾਰੇ ਬੰਦੇ ਸਮਝੌਤਾ ਕਰਕੇ ਉਹਦਾ ਨਤੀਜਾ ਇਹ ਨਿਕਲਿਆ ਫੌਜ ਚੜ ਕੇ ਦਰਬਾਰ ਸਾਹਿਬ ਤੇ ਆਈ ਇੰਦਰਾ ਗਾਂਧੀ ਨੂੰ ਅਹੰਕਾਰ ਸੀ ਵੀ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ ਉਹਨੇ ਫੌਜ ਦਾ ਹਮਲਾ ਕਰਾਇਆ ਸਿੱਖਾਂ ਨੇ ਮੂੰਹ ਤੋੜ ਜਵਾਬ ਦਿੱਤਾ ਸੰਤ ਸ਼ਹਾਦਤ ਪ੍ਰਾਪਤ ਕਰ ਗਏ ਪਰ ਅੱਜ ਉਹਨਾਂ ਦੀ ਸ਼ਹਾਦਤ ਦਾ ਸਦਕਾ ਜੇ ਅੱਜ ਅਸੀਂ ਪੰਜਾਬ ਦੇ ਵਿੱਚ ਸਿੱਖੀ ਨੂੰ ਪ੍ਰਫੁੱਲਤ ਹੁੰਦਿਆਂ ਵੇਖਦੇ ਹਾਂ ਜੇ ਅਸੀਂ ਪੰਜਾਬ 'ਚ ਇੱਕ ਪੱਗ ਕਿਸੇ ਦੇ ਸਿਰ ਤੇ ਦੇਖਦੇ ਹਾਂ ਤੇ ਇਹਦੇ 'ਚ ਸਭ ਤੋਂ ਵੱਡਾ ਯੋਗਦਾਨ ਸੰਤਾਂ ਦੀ ਸ਼ਹਾਦਤ ਦਾ ਹੈ ਜੇ ਉਹ ਸ਼ਹੀਦੀ ਨਾ ਦਿੰਦੇ ਤੇ ਅੱਜ ਇੱਥੋਂ ਲਗਭਗ ਸਿੱਖੀ ਦਾ ਖੁਰਾ ਖੋਜ ਮਿਟ ਜਾਣਾ ਸੀ ਅੱਜ ਸਾਡੇ ਤੇ ਇਲਜ਼ਾਮ ਲੱਗਦਾ ਹੈ ਵੀ ਤੁਸੀਂ ਨੌਜਵਾਨੀ ਮਰਵਾ ਦਿਓਗੇ ਤੁਸੀਂ ਨੌਜਵਾਨੀ ਦਾ ਘਾਣ ਕਰਾਓਗੇ ਇਹ ਬਾਰ ਬਾਰ ਜੇ ਕੋਈ ਮੀਡੀਆ ਵਾਲਾ ਉੱਠਦਾ ਉਹ ਕਹਿੰਦਾ ਵੀ ਇਹ ਖਤਰਨਾਕ ਬੰਦੇ ਨੇ ਇਹ ਆਪ ਮਰਨਗੇ ਲੋਕਾਂ ਨੂੰ ਮਰਵਾ ਦੇਣਗੇ ਪਰ ਮੇਰਾ ਸਵਾਲ ਇੱਕੋ ਹੈ ਵੀ ਪਿਛਲੇ 20 ਸਾਲਾਂ ਦੇ ਵਿੱਚ ਪੰਜਾਬ ਦੇ ਗੱਭਰੂ ਪੁੱਤ ਕੋਠਿਆਂ 'ਚ ਦੇ ਪੁੱਤ ਇਹਨਾਂ ਨਸ਼ਿਆਂ ਦੇ ਵਿੱਚ ਮਾਰੇ ਨੇ ਉਹਨਾਂ ਨੂੰ ਮਾਰਨ ਦਾ ਦੋਸ਼ੀ ਕੌਣ ਹੈ ਪਹਿਲਾਂ ਸਾਨੂੰ ਦੱਸਿਆ ਜਾਵੇ ਜੇ ਇਹ ਸਾਬਤ ਹੋ ਜਾਵੇ ਵੀ ਉਹ ਹਕੂਮਤ ਨੇ ਨਹੀਂ ਮਾਰੇ ਤੇ ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਪੰਜਾਬ ਦਾ ਕੱਲੇ ਦਾ ਬਾਰਡਰ ਕਹਿੰਦੇ ਪਾਕਿਸਤਾਨ ਤੋਂ ਨਸ਼ਾ ਆਉਂਦਾ ਹੈ ਕੱਲੇ ਪੰਜਾਬ ਦਾ ਬਾਰਡਰ ਲੱਗਦਾ ਹੈ ਗੁਜਰਾਤ ਦਾ ਬਾਰਡਰ ਲੱਗਦਾ ਹੈ ਰਾਜਸਥਾਨ ਦਾ ਬਾਰਡਰ ਲੱਗਦਾ ਹੈ ਤੁਸੀਂ ਦੱਸੋ ਕਿੰਨੇ ਗੁਜਰਾਤ ਚ ਅਮਲੀ ਨੇ ਕਿੰਨੇ ਕੁ ਰਾਜਸਥਾਨ ਦੇ ਵਿੱਚ ਚਿੱਟੇ ਨਾਲ ਮਰਦੇ ਨੇ ਲੋਕ ਇਹ ਪੰਜਾਬ ਦੇ ਨੌਜਵਾਨ ਹੀ ਕਿਉਂ ਤੇ ਖਾਸ ਕਰ ਮਾਝੇ ਦੇ ਨੌਜਵਾਨ ਜਿਨ੍ਹਾਂ ਏਡਾ ਸੰਘਰਸ਼ ਲੜਿਆ ਉਹਨਾਂ ਨੌਜਵਾਨਾਂ ਨੂੰ ਚਿੱਟੇ ਵਰਗੇ ਨਸ਼ੇ ਤੇ ਲਾਉਣ ਦੀ ਹਕੂਮਤ ਦੀ ਸਾਜ਼ਿਸ਼ ਜਿਹੜੀ ਹੈ ਇਹ ਸਹਿਜ ਭਾਈ ਨੀ ਵਾਪਰੀ ਇਹਨੂੰ ਸੋਚ ਸਮਝ ਕੇ ਸਿੱਖਾਂ ਦੀ ਜਿਹੜੀ ਲੜਨ ਵਾਲੀ ਜਵਾਨੀ ਹੈ ਉਹਨੂੰ ਨਸ਼ਿਆਂ ਦੇ ਵਿੱਚ ਗਲੀਚ ਕੀਤਾ ਗਿਆ ਜਦੋਂ ਮੈਂ ਪੰਜਾਬ ਆਇਆ ਖਾਲਸਾ ਜੀ ਮੈਨੂੰ ਏਅਰਪੋਰਟ ਤੇ ਉਤਰਦਿਆਂ ਹੀ ਇਹ ਸਾਰੀਆਂ ਏਜੰਸੀਆਂ ਵਾਲੇ ਪਹੁੰਚੇ ਸੀ ਸਵਾਗਤ ਕਰਨ ਇਹ ਮੈਨੂੰ ਕਹਿੰਦੇ ਪੰਜਾਬ 'ਚ ਕਰੋਗੇ ਕਿ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਵੇਂ ਕੋਈ ਬਚਨ ਕਰਾਉਣੇ ਹੁੰਦੇ ਆ ਮੈਂ ਇਹਨਾਂ ਨੂੰ ਕਿਹਾ ਵੀ ਕਿ ਸਲਾਹ ਬੇਨਤੀ ਤੇ ਕੋਈ ਨਹੀਂ ਇਹੋ ਜਿਹੀ ਕੋਈ ਪਲੈਨਿੰਗ ਤੇ ਕੀਤੀ ਨਹੀਂ ਪਰ ਇੰਨੀ ਕੁ ਮਨ 'ਚ ਇੱਛਾ ਜ਼ਰੂਰ ਹੈ ਵੀ ਆਪ ਅੰਮ੍ਰਿਤ ਛਕਣਾ ਹੈ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਵੀ ਅੰਮ੍ਰਿਤ ਛਕੋ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ ਤੇ ਉਸ ਤੋਂ ਬਾਅਦ ਰਾਜ ਦੀ ਗੱਲ ਕਰਨੀ ਹੈ ਤੁਸੀਂ ਮੈਨੂੰ ਆਪ ਦੱਸ ਦਿਓ ਵੀ ਇਹਨਾਂ ਤਿੰਨਾਂ ਗੱਲਾਂ ਤੋਂ ਇਲਾਵਾ ਜੇ ਕੋਈ ਗੱਲ ਕੀਤੀ ਹੋਵੇ ਇਹ ਗੱਲਾਂ ਪਹਿਲਾਂ ਵੀ ਲੋਕ ਕਰਦੇ ਸੀ ਪਰ ਮੇਰੇ ਖਿਲਾਫ ਕਿਉਂ ਸਾਰਾ ਕੁਝ ਹੋ ਗਿਆ ਕਿਉਂਕਿ ਮੈਂ ਇਕੱਲੀਆਂ ਗੱਲਾਂ ਕਰਨ ਵਾਲਾ ਨਹੀਂ ਮੈਂ ਇਸ ਸੀਸ ਤਲੀ ਤੇ ਧਰ ਕੇ ਤੁਰਿਆ ਹੋਇਆ ਮੈਂ ਰੋਡੇ ਦੀ ਸਟੇਜ ਤੋਂ ਉਸ ਮਹਾਂਪੁਰਖ ਦੇ ਨਗਰ ਤੋਂ ਜਿੱਥੇ ਦਸਤਾਰਬੰਦੀ ਹੋਈ ਹੈ ਇਹ ਖੜ ਕੇ ਆਖਿਆ ਸੀ ਵੀ ਇਸ ਸਰੀਰ 'ਚ ਜਿੰਨਾ ਲਹੂ ਹੈ ਉਹ ਪੰਥ ਦੀ ਖਾਤਰ ਡੁੱਲੂਗਾ ਜੇ ਇੱਕ ਲਹੂ ਦਾ ਕਤਰਾ ਵੀ ਗਦਾਰੀ ਕਰ ਜਾਵੇ ਤੇ ਮੈਂ ਲੇਖਾ ਦੇਵਾਂਗਾ ਪੰਥ ਨੂੰ ਨੌਜਵਾਨੋ ਜਦੋਂ ਜਿਸ ਇਲਾਕੇ 'ਚ ਜਾਈਦਾ ਉੱਥੇ ਇੱਕੋ ਹੀ ਗੱਲ ਆਉਂਦੀ ਹੈ ਵੀ ਸਿੱਖਾਂ ਦੇ ਨੌਜਵਾਨ ਖਤਮ ਹੋ ਗਏ ਸਿੱਖ ਨੌਜਵਾਨ ਨਸ਼ੇ 'ਚ ਮਾਰੇ ਗਏ ਸਿੱਖ ਨੌਜਵਾਨਾਂ ਦੇ ਪੱਲੇ ਕੱਖ ਨਾ ਰਿਹਾ ਇਹ ਗੱਲਾਂ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਦਾ
ਅਸੀਂ ਉਸ ਇਲਾਕੇ ਚ ਰਹਿੰਦੇ ਹਾਂ ਜਿੱਥੇ ਇਹ ਗੱਲਾਂ ਚੱਲਦੀਆਂ ਸੀ ਵੀ ਇੱਥੇ ਬਰਾਤਾਂ ਨਹੀਂ ਚੜੀਆਂ, ਇੱਥੇ ਨੌਜਵਾਨੀ ਮਾਰ ਮਕਾਈ। ਉਹ ਗੱਲ ਸੁਣ ਕੇ ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਸੀ ਵੀ ਅਸੀਂ ਯੁੱਧ ਲੜਿਆ, ਧਰਮ ਦਾ ਯੁੱਧ ਲੜਦਿਆਂ ਸਾਡੀਆਂ ਨਸਲਾਂ ਮੁੱਕ ਗਈਆਂ, ਪਰ ਅਸੀਂ ਹਕੂਮਤ ਦੀ ਈਨ ਨਾ ਮੰਨੀ, ਅਸੀਂ ਹਥਿਆਰ ਨਹੀਂ ਸੁੱਟੇ। ਪਰ ਜਦੋਂ ਅੱਜ ਸੁਣੀਦਾ ਵੀ ਨੌਜਵਾਨ ਚਿੱਟੇ ਨਾਲ ਮਰ ਗਿਆ, ਜਿਉਂਦੇ ਜੀ ਮਰਿਆ ਵਰਗਾ, ਪਹਿਲਾਂ ਮਾਂ ਨੂੰ ਕੁੱਟਦਾ, ਭੈਣ ਨੂੰ ਕੁੱਟਦਾ, ਗਹਿਣੇ ਵੇਚਦਾ, ਘਰ ਦੇ ਭਾਂਡੇ ਤੱਕ ਵੇਚ ਦਿੰਦਾ, ਤੇ ਜਦੋਂ ਬਾਅਦ ਨਾਲ ਚ ਟੀਕਾ ਲਾ ਕੇ ਮਰਦਾ ਤੇ ਸਾਰਾ ਖਾਨਦਾਨ ਝੂਠ ਬੋਲਦਾ ਵੀ ਪੁੱਤ ਨੂੰ ਅਟੈਕ ਹੋ ਗਿਆ ਹੋਇਆ, ਸਾਰਿਆਂ ਨੂੰ ਪਤਾ ਕੀ ਹੁੰਦਾ। ਹੁਣ ਆਪਾਂ ਇਹ ਤੈਅ ਕਰ ਲਈਏ ਦੋਨੇ ਪਾਸੇ ਮੌਤ ਹੈ। ਮੈਂ ਇਹ ਗੱਲ ਤੁਹਾਨੂੰ ਕਦਾ ਚਿੱਤ ਨਹੀਂ ਕਹਿਣੀ ਜਿਹੜੀ ਕਈ ਕਹਿ ਜਾਂਦੇ ਨੇ ਵੀ ਦੇਖੋ ਨਸ਼ੇ ਛੱਡ ਕੇ ਆਪਣਾ ਜੀਵਨ ਬਚਾ ਲਓ, ਜੀਵਨ ਬਚਾ ਕੇ ਅਸੀਂ ਕੀ ਕਰਨਾ ਹੈ। ਸਤਿਗੁਰ ਦੇ ਬਚਨ ਨੇ ਜੇ ਜੀਵੇ ਪਤ ਲੱਤੀ ਜਾਏ ਸਭ ਆਰਾਮ ਜੇਤਾ ਕਿਛ ਖਾਏ, ਆਰਾਮ ਦਾ ਜੀਵਨ ਹੈ ਸਾਡਾ। ਕੌਮ ਦੀ ਜਿਉਂਦੇ ਜੀ ਪਤ ਲੱਤੀ ਜਾ ਰਹੀ ਹੈ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ, ਸਾਡੇ ਪਾਣੀ ਲੁੱਟੇ ਗਏ, ਸਾਡੀ ਨੌਜਵਾਨੀ ਦਾ ਘਾਣ ਹੋਇਆ, ਇਹ ਸਾਡੇ ਜਿਉਂਦਿਆਂ ਜੀ ਜੇ ਅਸੀਂ ਸਾਨੂੰ ਇਹਨਾਂ ਗੱਲਾਂ ਦਾ ਅਸਰ ਨਹੀਂ ਤੇ ਸਮਝੋ ਖਾਲਸਾ ਜੀ ਹਰ ਬੁਰਕੀ ਜਿਹੜੀ ਸਾਡੇ ਮੂੰਹ 'ਚ ਜਾਂਦੀ ਹੈ ਉਹ ਹਰਾਮ ਦੀ ਬੁਰਕੀ ਖਾ ਰਹੇ। ਸੋ ਇਸ ਕਰਕੇ ਮੈਂ ਇਹ ਕਦਾ ਚਿੱਤ ਨਹੀਂ ਕਹਿਣਾ ਵੀ ਤੁਸੀਂ ਨਸ਼ਿਆਂ 'ਚ ਨਿਕਲ ਕੇ ਆਪਣਾ ਜੀਵਨ ਬਚਾਓ। ਮੈਂ ਸਿਰਫ ਇੱਕੋ ਕਹਿਣਾ ਵੀ ਮੌਤ ਦੇ ਦੋ ਰਾਹ ਨੇ, ਇੱਕ ਰਾਹ ਮੌਤ ਦਾ ਉਹ ਹੈ ਜਿਹੜਾ ਅਸੀਂ ਫੜੀ ਫਿਰਦੇ ਹਾਂ, ਨਸ਼ੇ ਕਰਨੇ, ਮਕਾਰੀ ਦਾ ਜੀਵਨ, ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ, ਝੂਠ ਬੋਲਣਾ, ਲੋਕਾਂ ਨੂੰ ਠੱਗਣਾ ਤੇ ਠੱਗ ਕੇ ਅਖੀਰ ਨੂੰ ਉਹ ਖੇਸਵਾ ਖਾਣੀ, ਨਸ਼ਾ ਕਰਨਾ, ਨਸ਼ਾ ਖਾ ਕੇ ਕਿਸੇ ਨਾਲੀ 'ਚ ਡਿੱਗ ਕੇ ਕਿਸੇ ਬੰਜਰ ਖੰਡਰ 'ਚ ਪੈ ਕੇ ਤੇ ਮਰ ਜਾਣਾ, ਕਿਸੇ ਨੇ ਬਾਤ ਨਾ ਪੁੱਛਣੀ। ਦੂਜਾ ਰਾਹ ਮੌਤ ਦਾ ਹੈ। ਇਸ ਹਕੂਮਤ ਜਿੰਨੇ ਧਾਈਆ ਕਰ ਲਿਆ ਵੀ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਹੈ, ਜਿੰਨੇ ਫੈਸਲਾ ਕਰ ਲਿਆ ਵੀ ਸਿੱਖਾਂ ਦੀ ਨੌਜਵਾਨੀ ਨੂੰ ਫੜ ਫੜ ਕੇ ਜੇਲ੍ਹਾਂ 'ਚ ਡੱਕਣਾ ਹੈ, ਉਸ ਹਕੂਮਤ ਦੇ ਨਾਲ ਸੰਘਰਸ਼ ਲੜਦਿਆਂ, ਯੁੱਧ ਲੜਦਿਆਂ ਸ਼ਹੀਦੀ ਪ੍ਰਾਪਤ ਕਰਨੀ ਹੈ। ਦੋ ਮੌਤਾਂ ਹੈ, ਜਿਹੜੀ ਤੁਹਾਨੂੰ ਚੰਗੀ ਲੱਗਦੀ ਚੜ ਲਓ। ਹੁਣ ਤੁਸੀਂ ਮੈਨੂੰ ਦੱਸੋ ਵੀ ਕਲਗੀਆਂ ਦੇ ਪੁੱਤਰ ਹੋਣ ਦੇ ਨਾਤੇ ਕਿਹੜਾ ਰਾਹ ਚੁਣਨਾ ਸੀ? ਨਸ਼ੇ ਵਾਲਾ ਰਾਹ ਚੁਣਨਾ ਕਿ ਸ਼ਹਾਦਤ ਦਾ ਰਾਹ ਚੁਣਨਾ? ਸ਼ਹਾਦਤ ਦਾ ਜੇ ਰਾਹ ਚੁਣਨਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪਹਿਲਾਂ ਆਪਣਾ ਸੀਸ ਭੇਟ ਕਰਨਾ ਪੈਣਾ, ਦੂਜਾ ਕੋਈ ਰਾਹ ਨਹੀਂ। ਜਿਹੜੇ ਨੌਜਵਾਨ ਇਹ ਦਾਅਵਾ ਕਰਦੇ ਨੇ ਵੀ ਅਸੀਂ ਪੰਜਾਬ ਦੀ ਖਾਤਰ, ਪੰਥ ਦੀ ਖਾਤਰ, ਗੁਰੂ ਦੀ ਖਾਤਰ ਆਪਣਾ ਸਿਰ ਲਾ ਦਿਆਂਗੇ, ਉਹਨਾਂ ਨੌਜਵਾਨਾਂ ਨੂੰ ਮੇਰਾ ਇੱਕੋ ਸਵਾਲ ਹੈ, ਗੁਰੂ ਨੇ ਇੱਕ ਮੰਗ ਰੱਖੀ ਹੈ, ਚੌਥੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀ ਜੈ ਸਿਰ ਦੀਜੈ ਘਾਣ। ਹੁਣ ਦੱਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਸ ਖੰਡੇ ਬਾਟੇ ਦੀ ਪੌਲ ਦੀ ਖਾਤਰ ਆਪਣਾ ਸਰਬੰਸ ਵਾਰਿਆ, ਆਪਣੇ ਪੁੱਤਰ ਵਾਰ ਕੇ ਮਾਣ ਨਾਲ ਸਾਡੇ ਵੱਲ ਉਂਗਲ ਕੀਤੀ, ਖਾਲਸਾ ਜੀ ਸਾਡੇ ਵੱਲ, ਤੇ ਸਾਡੇ ਵੱਲ ਉਂਗਲ ਕਰਕੇ ਆਖਿਆ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਚਾਰ, ਚਾਰ ਮੋਏ ਤੋਂ ਕਿਆ ਹੋਆ ਜੀਵਤ ਕਈ ਹਜ਼ਾਰ। ਉਸ ਖੰਡੇ ਬਾਟੇ ਦੀ ਪੌਲ ਨੂੰ ਅਸੀਂ ਛੱਕਦੇ ਕਿਉਂ ਨਹੀਂ? ਅਸੀਂ ਗੁਰੂ ਨੂੰ ਪਿੱਠ ਵਿਖਾ ਕੇ ਤੇ ਆਪਣੇ ਸ਼ੌਂਕ ਪੂਰੇ ਕਰ ਰਹੇ ਹਾਂ, ਤੇ ਜੇ ਇਹ ਕਹਿਣਾ ਇੱਕ ਪਾਸੇ ਵੀ ਪੰਥ ਲਈ ਸਾਰਾ ਕੁਝ ਕਰ ਦਿਆਂਗੇ, ਦੂਜੇ ਪਾਸੇ ਨਸ਼ਾ ਨਹੀਂ ਛੱਡਣਾ ਤੇ ਕੇਸ ਕਦਰ ਕਰਾਉਣੇ ਬੰਦ ਨਹੀਂ ਕਰਨੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛੱਕਣਾ, ਫਿਰ ਸਾਡਾ ਕਹਿਣਾ ਝੂਠ ਹੈ, ਗੁਰੂ ਨਾਲ ਸਾਡਾ ਪ੍ਰੇਮ ਕੋਈ ਨਹੀਂ, ਪ੍ਰੇਮ ਦਾ ਦਿਖਾਵਾ ਜ਼ਰੂਰ ਹੈ। ਸੋ ਨੌਜਵਾਨੋ ਇਹ ਮਿਹਣਾ ਲਾਈਏ, ਇਹ ਸਾਡੇ ਗਲ ਮਿਹਣਾ ਹੈ। ਸ਼ੇਰਾਂ ਦੇ ਪੁੱਤਰ ਕੁੱਤਿਆਂ ਵਰਗਾ ਜੀਵਨ ਜੀਣ ਲੱਗ ਪੈਣ, ਉਹਨਾਂ ਤੇ ਮਿਹਣਾ ਵੱਜਦਾ ਹੈ, ਉਹਨਾਂ ਨੂੰ ਲੋਕ ਨਸਲ ਦਾ ਮਿਹਣਾ ਦਿੰਦੇ ਨੇ ਵੀ ਕਿਹਦੇ ਪੁੱਤਰ ਚੋ ਤੇ ਕਿਹੜੇ ਕੰਮਾਂ ਚ ਪੈ ਗਏ। ਅਸੀਂ ਉਸ ਦੇ ਪੁੱਤਰਿਆਂ, ਸਾਨੂੰ ਮਿਹਣਾ ਕੀ ਵੱਜਦਾ ਵੀ ਕਲਗੀਆਂ ਵਾਲੇ ਦੇ ਪੁੱਤਰ ਜੋ ਕਿਹੜੇ ਕੰਮਾਂ ਚ ਪੈ ਗਏ। ਕਰਤਾਰ ਸਿੰਘ ਸਰਾਭਾ ਅਮਰੀਕਾ ਸੀ, ਜਦੋਂ ਗੋਰਿਆਂ ਦਾ ਗੁਲਾਮ ਸੀ ਇਹ ਮੁਲਕ, ਉਹਨੇ ਕਿਹਾ ਵੀ ਯੁੱਧ ਲੜਨ ਨੂੰ ਤੇ ਜੀ ਕਰਦਾ ਹੈ ਕਿਸੇ ਪਾਕਿਸਤਾਨੀ ਬੰਦੇ ਕੋਲ, ਮੁਸਲਮਾਨ ਦੇ ਕੋਲ, ਪਰ ਪਤਾ ਨੀ ਕਿਵੇਂ ਕਰੀਏ, ਕਿੱਦਾਂ ਸ਼ੁਰੂ ਕਰੀਏ ਕੰਮ। ਉਹ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਮੈਨੂੰ ਇਹ ਗੱਲ ਪੁੱਛ ਰਿਹਾ ਤੇ ਮੇਰੇ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਅਸੀਂ ਕਲਗੀ ਧਰ ਦੇ ਪੁੱਤਰਿਆਂ ਜੰਗ ਕਿਵੇਂ ਲੜਨੀ ਹੈ, ਯੁੱਧ ਕਿਵੇਂ ਲੜਨਾ ਹੈ, ਇਹ ਸਾਨੂੰ ਸਿਖਾਉਣਾ ਨੀ ਪੈਂਦਾ। ਸ਼ੇਰਾਂ ਦੇ ਪੁੱਤਰਾਂ ਨੂੰ ਸ਼ਿਕਾਰ ਕਰਨਾ ਸਿਖਾਉਣਾ ਨੀ ਪੈਂਦਾ, ਉਹ ਪੈਦਾਇਸ਼ੀ ਸਿੱਖ ਕੇ ਪੈਦਾ ਹੁੰਦੇ ਨੇ, ਉਹ ਮਾਂ ਦੇ ਢਿੱਡੋਂ ਸਿੱਖਦੇ ਨੇ। ਜੇ ਅਸੀਂ ਪਾਣੀ ਪਾਣੀ ਦੇ ਧਾਰਨੀ ਬਣ ਗਏ, ਤੁਸੀਂ ਇੱਥੇ ਕੋਰੇ ਕਾਗਜ਼ ਨਾਲ ਲਿਖਾ ਲਓ ਮੈਂ ਲਹੂ ਨਾਲ ਲਿਖਣ ਨੂੰ ਤਿਆਰ ਹਾਂ, ਦਸਾਂ ਸਾਲਾਂ ਦੇ ਵਿੱਚ ਜੇ ਕੌਮ ਅੰਮ੍ਰਿਤਧਾਰੀ ਬਣ ਗਈ, ਸਾਡਾ ਰਾਜ ਖਾਲਿਸਤਾਨ, ਉਹਦੀ ਪ੍ਰਾਪਤੀ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ।
पर जे एदा ही कजल खवार होना है जिवें हो रहे हैं सदियां हो गई 1849 च साडा राज गया 1849 तो भखारियां दे वांगू मंगतियां दे वांगू टप्पर वासियां वांगू दर दर ते भड़कदे आ कदी किते कदी किसे दर ते कदी किसे दर ते इंसाफ दी भीख मंगदे आ असीं उस दे वार ते आ जिन्हें सतलुज दे विचकार खलो के घोड़ा लिया के सतलुज दे विचकार खड़ा करके अंग्रेजां नाल संधि कीती सी ना इधर ना उधर अंग्रेज जू नहीं सी टप सके जिन्ना चिर जिउंदा रहा महाराजा रणजीत सिंह ओहदे पुत्रां ओहदे वारसां ते जे ओहदे वारसां ते एदां गुलामी भोगणी है ते ओह वी किहदी इस दिल्ली दी जे इस दिल्ली नूं साडे पुरखियां ने 20 बार जित के छड़ दिता होवे पर असीं गुलामी इस करके भोग रहे हां सतगुर ने वचन कीते सी जब लग खालसा रहे न्यारा तब लग तेज दिउं मैं सारा जबे कह विपरण की रीत मैं ना करूं इनकी प्रतीत असीं विपर दी रीत तुरे सतगुर ने साडे वल्लों मूंह फेरिया सतगुर जिहदे वल्लों मुख फेर लवे ओह बादशाह खिणां दे विच सवाह हो जांदा ओहदे कोल लामो लश्कर होण ओहदी कीड़ी जिन्नी तुल नहीं रह जांदी सो इस करके जे अज वी राज दी प्राप्ति करनी है जिवें महाराज रणजीत सिंह नूं राज प्राप्त होया किवें होया सी खालसा जी एक बार जंग ते चलिया जित के आया जदों जंग तों आके मन च अहंकार आ गया किसे नाल जिक्र नहीं कीता केवल मन च अहंकार आ गया रणजीत सिंह अपने आप नूं कह बैठा भी तेरी ये युद्ध नीति बड़ी तगड़ी तेरी युद्ध नीति दा कोई सानी नहीं अपने मन दे विच पुरना आया ते नाल ही गुरु रामदास पातशाह दा चेता आया भज्जा गया दरबार साहिब नूं अपनी दाढ़ी नाल दरबार नूं अंदरों साफ कीता ते खिमा मंगी भी मैं तेरे चरणा दी धूड़ियां सतगुरु सच्चे पातशाह ते मेरे वर्गे ना चीज दे मन च अहंकार आ गया ओह पातशाह जिन्हूं दुनिया झोके सलाम करदी सी ओहदा गुरु प्रति इन्ना प्रेम है ते असीं अपने अंदरां झाती मार लईए साडा गुरु नूं प्रति किन्ना प्रेम जे हैगा सतगुर दे बचने जिन प्रेम कियो तिन्ही प्रभु पायो जे गुरु नाल प्रेम है राज बड़ी छोटी चीज है फिर गुरु मिल जांदा है जदों गुरु मिल जावे राज कोई बहुती वड्डी चीज नहीं राज सानू इस करके नहीं चाहीदा खालसा जी भी असीं गद्दी ते बैठ के हुक्म सुनाउणे ने असीं लुटना है राज केवल इस करके चाहीदा है भी असीं सतगुर सच्चे पातशाह गुरु नानक साहिब सच्चे पातशाह दी बाणी जिहड़ी है ओहदे मुताबक ओहदे हुक्मां च जीवन जी सकीए इह गल भुल जाओ कई कहिंदे घर बैठे पाठ करी जाओ तुहानू कोई कुछ नहीं कहिंदा जे इह गल हुंदी छेवें पातशाह ने मीरी पीरी दियां दो तलवारां नहीं सी पहिनणियां हाथ च माला बहुत सी अज इत्थे भी अमर संचार होया और जिन्ने भी प्राणी गुरु के जहाजे चढ़े ने एक जीवन उन्हां दा सफल होया दूजियां दा जीवन इस संसार ते आउणा व्यर्थ है व्यर्थ वेखो सिखां दे घर जम्मीए पहलां ते मनुखा जन्म मिलना बड़े वड्डे भागां वाली गल है और उस तो बाद सिखां दे घर जम जाना वड्डे भागां वाली गल है उस दे बावजूद खंडे पाटे दी पौल ना छकणी ते अभाग्यां मर जाना इस तो वड्डे अभाग इस तो मंदे भाग किसे दे नहीं हो सकदे और इहदे लई कोई दोषी नहीं खालसा जी असीं आप दोषी अपने बच्चियां नूं खंडे पाटे दी पौल छकाईए उन्हां नूं बचपन दे विच बाणी बाणे दे धारनी बनाईए अपनियां बच्चियां नूं समझाईए भी इह शेर ने ते तुसीं मैनूं दसो शेर छड्ड के असीं कुत्तियां नूं पसंद करना है साडे सतगुर दा सरूप केड़ा है सतगुर सच्चे पातशाह दा जिहड़ा सरूप है उहने सानूं ओह बख्शिया विथकरा नहीं कीता सतगुर ने कहा खालसा मेरो रूप है खास हुण तुसीं दसो जिहड़ा सतगुर दा रूप है ओह सानूं क्यों नहीं पसंद भाई ते जिहड़ा सानूं सतगुर दा रूप सानूं नहीं पसंद सानूं बच्चियां नूं नहीं पसंद ते फिर असीं जे सवाल करदे साडी नसल नहीं बदली नसल कुछ इहो ही हुंदी है और नसल खुशी अगले ने मथे ते आण के मोहर नहीं ला जानी भी तुहाडी नसल खुशी हो गई है नौजवानों अगे समा बड़ा भयानक आ रहा समा वो आ रहा जिथे जे असी सिर धर दी बाजी लाउण दे काबल नहीं ते उस खट च टिकांगे जिथों निकलना औखा हो जाऊ सो अज घरां दे मोह छड्डीए वकार छड्डीए लोभ लालच छड्ड दईए ये परिवारां दे मोह त्याग दईए इन्हां मोहां नूं छड्ड के अज इक्को नाल प्रेम करिए कलगियां वाले सतगुर सच्चे पातशाह नाल प्रेम करिए क्योंकि केवल मां दी ममता झूठी हो सकदी है सतगुर दा